पिछला सी हुण पर इहनूं इक वारी खिच्चांगे बई। आ देख लो मित्रों एक कबूतरी दे अंदरों, आ देख लो मित्रों एक कबूतरी दे अंदरों, आ देख लो ठीक है पहला नालों सैट है। हाँ जी सत श्री अकाल जी मेरे सारे यूट्यूब चैनल देखने वाले मेरे सारे भरावां नूं मेरे लहिंदे चढ़ते पंजाब वाले ते मेरे इन्हां दी भरावां नूं सारयां नूं मेरे वल्लों प्यार भरी सत श्री अकाल। वाहिगुरू की अरदास करते हैं कि सब दे घर परिवार तंदुरुस्त ते चढ़दी कला च होण। सो अज वाली वीडियो आ बई अज आपां जिहड़े कबूतर लिआंदे सीगे बापू होणां तों उन्हां नूं डीवर्म करन लगे हां बई, क्योंकि उन्हां दी डीवर्मिंग नहीं हुई हुई सी कबूतरी विचों बई बीमार हो गई सी ज़्यादा ठीक है, तो उन्होंने आप मैडिसन लाई थी नीलवर्म बहुत ज़्यादा कीड़े कटे ने बई ये वीडियो मैं क्लिप दिखाऊंगा कबूतरी की। हाँ देख लो ठीक है पहला नालों सैट है। किन्ने कीड़े निकले ने देख लो गठ बन के सीधे ही निकले सारा ही देख लो आप। ये हुंदा बई जो आप टाइम ते डीवर्मिंग नहीं करते है ना वैक्सीन नहीं करते टाइम ते तो आ हाल हुंदा बई जानवर ने बीमार होना ही होना ठीक है। तो अज आप दूजे कबूतरों नूं भी लाउन लगे हां दवाई जिहड़े बापू तों लिआंदे सी बई तो सारे का पता लग जूगा। तो आ कबूतरी है ठीक है हुण देख लो पहला नालों सही है जां नहीं सी किन्ने ने पर बहुत ज़्यादा नजायज निकल रहे ने बई बहुत ही ज़्यादा नजायज। आ देख लो हुण तुसीं किड्डा सीगा टिक है ना इहनूं मैनूं लगदा डीवर्मिंग हुई हुई नहीं ठीक है। आ देख लो जो डीवर्मिंग हुई होंगे तो इन्ने तो निकलने ही नहीं सी किन्ने ने ये डीवर्मिंग नीलवर्म लाए तो बाद कढ़े ने बई देख लो किन्ने कढ़े ने इन्हें। सो ताही कहने बई ध्यान रख्या करो जानवरों का टाइम तो डीवर्मिंग जरूरी है बई ठीक है। तो दूजे कबूतरों का भी दिखाने तुम हम वाहेगुरू की कृपा ना कबूतरी जमा सैट है। कई भरा कहते जी यदि बीमारी शुरू होगी लग भी जाऊगी बीमारी होगी नहीं बई वो अड्डो अड्ड रंग ढंग होंगे ने ठीक है वो सब आप पता लग जाता ठीक है जानवर को देख के भी की प्रोसीजर है वह ठीक है। सो हुण इहदे विच पावांगे आपां जां तां पतासे पावांगे ते जां पाउणे आ खंड। मित्रों इहदे विच पाली खंड कबूतर ने गए अपने 12 क ते 15 16 कबूतर हो जाएंगे बई विच ही अपने कोई छोटे बच्चे ने जिहड़े है ना उन्हां दी भी कर दांगे नाल ही ठीक है। अद्धी गोली पाई सी आपां ते 15-17 हो जाण 20 हो जाण बस इन्ने क जानवर हो जाएंगे तो उन्हां दी करदे आं डीवर्मिंग ते दिखावांगे तुहानूं आपां किन्ना किन्ना दिंदे आं की सिस्टम है। सो भरा बन के जानवरां दी डीवर्मिंग जरूर करदे रहा करो यार 3-3 महीनों बाद जरूरी है यार क्योंकि जे पेट ही साफ होगा है ना जे लीवर सैट होगा फिर ही अगे जानवर नूं खुराक लगेगी जानवर तंदुरुस्त रहेगा जे हुण पेट ही ना सही होगा है ना फिर तुहानूं पता जानवर नूं भी 100 बीमारियां भी कदों भी कोई भी बीमारी आ सकती अटैक आ सकता इस करके आपां पहले ही सारा कुछ करके रखदे आं अपने सारे जानवरों नूं। आह कुछ मैनूं लगता महीना क पहला डीवर्म करके हटिया सारयां नूं ते उड्डण वालियां नूं भी 2-2 वारी करता सी बई ते हुण तां बंद ने चल जिहड़े नवें बच्चे ने उहनां नूं हुण ढांग्या दी गजावांगे। बाकी तैनूं पता मीह दा मौसम आ बई मौसम नहीं बनता तो गजाए नहीं जाते ढांगे तो बिठाई नहीं सकते जो मीह पैन लग जाता है ना कदे किवें मौसम का नहीं कोई हिसाब किताब आ रहा। सो आ जाओ बई अगे करांगे थोड़े नाल गलबात दिखाउणे अगे वीडियो सारी। हाँ जी मित्रों लगे हाँ बई डीवर्मिंग करने इन्हां दी सारे आपां बापू तों लिआंदे सी जिहड़े है ना आ कबूतरी है देखो क्या बात है इहनूं पहलां डाउन की सलाह सी हुण पर इहनूं इक वारी खिच्चांगे बई ठीक है अगले सीजन ही देखांगे इहनूं। लाल टोपी वाली कबूतरी है लाल सरीर ठीक है इहनां दी डीवर्मिंग नहीं हुई हुई सी बई तां करके इहनां चों काली चीनी कबूतरी बीमार हो गई सी। सो इहदे करके सोचा भी सारयां ने डीवर्मिंग कर ही लईए ठीक है। डीवर्मिंग बहुत जरूरी बई कबूतर नूं ना पुत्त एक साडा आह राजा इहनूं पता लग जांदा वी जदों कुड्डा खोलणा उदों इह आपी आ के मोढे ते बहि जांदी आ। आ जा
ਕੱਲ ਕਬੂਤਰੀ ਭੱਜ ਗਈ ਸ਼ਾਹ ਕਬਰੀ ਜੀ ਦੀ ਵੀਡੀਓ ਪਾਈ ਸੀ ਆਪਾਂ ਬਾਪੂ ਵਾਲਿਆਂ ਜੀ ਸੀ ਉਹ ਥੋੜੀ ਥੋੜੀ ਸਾਰ ਆ ਰਹੀ ਸੀ ਸ਼ਾਹ ਖੇ ਕਬੂਤਰ ਨਾਲ ਮੋਰ ਵਾਲੇ ਨਾਲ ਲਾਈ ਸੀ ਪਰ ਜਾਲ ਚੋਂ ਨਿਕਲ ਗਈ ਨਿਕਲਦੇ ਸਾਰ ਹੀ ਸਿੱਧੀ ਹੋ ਗਈ ਆਪਣਾ ਬੱਚਾ ਭੱਜਿਆ ਸੀਗਾ ਬਈ ਤੀਜੇ ਦਿਨ ਮੁੜ ਕੇ ਆਇਆ ਬਈ ਪਿੰਡ ਚੋਂ ਦੇਖ ਲਓ ਤਿੰਨ ਦਿਨ ਰੁੜਦਾ ਰਿਹਾ ਦਿਖਾਉਣਾ ਹੁਣ ਤੁਹਾਨੂੰ ਮੈਂ ਉਹ ਤਿੰਨ ਦਿਨਾਂ ਬਾਅਦ ਰੁੜ ਕੇ ਘਰੇ ਆ ਗਿਆ ਬਈ ਇੱਕ ਬਾਪੂ ਕੋਲ ਲਿਆਂਦਾ ਸੀ ਤੀਰਾ ਤੁਹਾਨੂੰ ਕਈ ਵਿੱਚੋਂ ਭੱਜ ਗਏ ਅਤੇ ਕਈ ਮੁੜ ਆਏ ਸੀ ਬਈ ਆ ਜਾ ਆਹ ਪੱਠਾ ਬਈ ਟੀਰ ਆ ਆਪਣਾ ਪਿਛਲੇ ਪਾਸੇ ਇਹਦੇ ਟੀਰ ਹੈ ਇਹ ਮੁੜ ਆਇਆ ਸੀਗਾ ਬਈ ਇਹ ਗਿਆ ਸੀ ਭੱਜ ਕੇ ਪਰ ਇਹ ਮੁੜ ਆਇਆ ਸੀ ਆਹ ਦੇਖ ਲਓ ਇਹਦੇ ਹਾਲ ਹਟ ਜਾ ਤੂੰ ਹਟ ਜਾ ਸਾਰਿਆਂ ਦੀ ਡੀਵਰਮਿੰਗ ਕਰਾਂਗੇ ਅਤੇ ਦੋ ਚਾਰ ਆਪਣੇ ਛੋਟੇ ਬੱਚੇ ਨੇ ਉਹਨਾਂ ਦੀ ਵੀ ਕਰਾਂਗੇ ਆ ਜਾ ਤੂੰ ਚੱਲ ਅੰਦਰ ਚੱਲ ਆ ਜਾ ਚੱਲ ਆਪਣੇ ਵੀ ਪੱਠੇ ਨੇ ਕਈ ਬੱਚੇ ਇਹਨਾਂ ਦੀ ਵੀ ਕਰਨ ਵਾਲੀ ਆ ਮਿੱਤਰੋ ਆਪਾਂ ਜਾਨਵਰ ਸੇਲ 'ਤੇ ਪਾਏ ਸੀ ਨਾ ਜਿਹੜੇ ਠੀਕ ਹੈ ਕੁਛ ਕੁ ਵਿੱਚੋਂ ਸੇਲ ਹੋ ਗਏ ਕੁਛ ਕੁ ਰਹਿ ਗਏ ਯਾਰ ਜਿਹਨੂੰ ਪਸੰਦ ਆਉਂਦੇ ਨੇ ਜਿਹਨੂੰ ਰੋਜ਼ ਰੇਟ ਸਹੀ ਲੱਗਦਾ ਉਹ ਲਓ ਹੈ ਨਾ ਅਤੇ ਕਈ ਵਿੱਚ ਤੁਹਾਨੂੰ ਪਤਾ ਹੀ ਆ ਸਵਾਦ ਲੈਣ ਵਾਲੇ ਟੀ ਪੀ ਹੁੰਦੇ ਨੇ ਜਿਹੜੇ ਹੈ ਨਾ ਉਹ ਉਵੇਂ ਆਪਦੀਆਂ ਜਵਲੀਆਂ ਵਿੱਚ ਮਾਰੀ ਜਾਂਦੇ ਰਹਿੰਦੇ ਆ ਠੀਕ ਆ ਉਹ ਇਹੋ ਜਿਹੇ ਨੂੰ ਕਹਿਣਾ ਵੀ ਭਰਾ ਬਣ ਕੇ ਆਪਣੇ ਤੋਂ ਦੂਰ ਹੀ ਰਹੋ ਬਾਹਲੀ ਵਧੀਆ ਗੱਲ ਕਰਦੇ ਉਹੀ ਗੱਲ ਜਦੋਂ ਕਰਨਾ ਨਹੀਂ ਕੁਛ ਧਰਨਾ ਨਹੀਂ ਹੁੰਦਾ ਅਤੇ ਐਵੇਂ ਬਸ ਜਵਲੀਆਂ ਮਰੀ ਜਾਣੀਆਂ ਗੱਲਬਾਤ ਕਰ ਲਈ ਰੇਟ ਪੁੱਛ ਲਿਆ ਕਬੂਤਰ ਦੇਖ ਲਏ ਹੈ ਨਾ ਚਾਰ ਦਿਨ ਪਹਿਲਾਂ ਦਿਮਾਗ ਖਾ ਲਿਆ ਬਾਅਦ 'ਚ ਮੂੰਹਾਂ ਜੀ ਬਸ ਮੁੰਡੇ ਨੇ ਲੈਣੇ ਸੀ ਇਹਨੇ ਲੈਣੇ ਸੀ ਐਂ ਕਰਨਾ ਸੀ ਸਵਾਦ ਮੈਂ ਪਹਿਲਾਂ ਵੀ ਕਿਹਾ ਬਾਈ ਬਣ ਕੇ ਸਵਾਦ ਲੈਣ ਵਾਲੇ ਦੂਰ ਰਹੋ ਹੈ ਨਾ ਕਿਉਂਕਿ ਜਿਹੜੇ ਨੇ ਲੈਣੇ ਹੁੰਦੇ ਨੇ ਬਾਈ ਉਹ ਬਾਹਲੀਆਂ ਗੱਲਾਂ ਨਹੀਂ ਕਰਦਾ ਹੁੰਦਾ ਬਸ ਇੱਕ ਅੱਧੀ ਗੱਲ 'ਚ ਹੀ ਨਿਬੇੜ ਦਿੰਦਾ ਹੁੰਦਾ ਠੀਕ ਆ ਕਿਉਂਕਿ ਆਪਣੇ ਤੋਂ ਕਬੂਤਰ ਜਿਨ੍ਹਾਂ ਨੇ ਲਏ ਨੇ ਬਾਈ ਸਭ ਨੂੰ ਪਤਾ ਫਿਰੋਜ਼ਪੁਰ ਗਏ ਨੇ ਆਪਣੇ ਠੀਕ ਆ ਬਰਨਾਲੇ ਗਏ ਨੇ ਦੇਵੀਗੜ੍ਹ ਗਏ ਨੇ ਹੁਣ ਠੀਕ ਆ ਅਤੇ ਬਸ ਗੱਲ ਉਹੀ ਹੈ ਵੀ ਜਿਹੜੇ ਨੇ ਨਹੀਂ ਲੈਣੇ ਹੁੰਦੇ ਬਸ ਉਹੀ ਸਵਾਦ ਹੀ ਲੈਣਾ ਹੁੰਦਾ ਹੈ ਨਾ ਉਹ ਐਂ ਜੇ ਕਰਦੇ ਇਹ ਕਰਦੇ ਆਪਾਂ ਗਿਆ ਭਰਾ ਬਣ ਕੇ ਆਪਣੇ ਉਹ ਨਾ ਹੱਥ ਜੋੜ ਕੇ ਬੇਨਤੀ ਹੈ ਇੱਕ ਆਪਣੇ ਆਹ ਪੱਠੇ ਨੇ ਬਈ ਜਿਹੜੇ ਉੱਡਦੇ ਨੇ ਆਪਣੇ ਘਰ ਦਾ ਬਲਾਡਾ ਬਈ ਆਹ ਦੇਖ ਲਓ ਹਰੀਆਂ ਅੱਖਾਂ ਦੇ ਬੱਚੇ ਕੱਢਦੇ ਨੇ ਜਾਂ ਘਰੇ ਜਾਨਵਰ ਆਪਣੇ ਕੋਲ ਬਹੁਤ ਪੁਰਾਣੀ ਜੋੜੀ ਆ ਆਪਣੀ ਉਹ ਜੋੜੇ ਚੱਲ ਸਾਈਡ 'ਤੇ ਕੀਤੇ ਹੋਏ ਨੇ ਹੁਣ ਕਿਉਂਕਿ ਬਈ ਕਈ ਵਾਰੀ ਆ ਗਏ ਯਾਰ ਖੁੱਡਾ ਪੱਟਣੇ ਇੱਕ ਅੱਧੇ ਵਾਰੀ ਨਹੀਂ ਬਾਹਲੇ ਵਾਰੀ ਆ ਗਏ ਪਤਾ ਨਹੀਂ ਯਾਰ ਲੋਕਾਂ ਨੂੰ ਖੁੱਡੇ ਪੱਟ ਕੇ ਮਿਲਦਾ ਕੀ ਆ ਕਿਸੇ ਦਾ ਸ਼ੌਂਕ ਖਰਾਬ ਕਰ ਦਿਓ ਫਿਰ ਤੁਹਾਡੇ ਦੌੜਦੇ ਨਹੀਂ ਹੈ ਨਾ ਕੀ ਫਾਇਦਾ ਇੱਕ ਪੱਠਾ ਆਪਣਾ ਆਹ ਬਈ ਲਾਲ ਡੱਬਾ ਇਹ ਘਰੇ ਕੱਢਿਆ ਆਪਣੇ ਚਿੱਟੇ ਕਬੂਤਰਾਂ ਨੇ ਕੱਢਿਆ ਦੇਖ ਖੱਟੀ ਕਾਲੀ ਦਾ ਡੱਬਾ ਇਹ ਵੀ ਲਾ ਲਿਆ ਉੱਡਣਾ ਦੋ ਕੁ ਦਿਨ ਉੱਡਿਆ ਹੁਣ ਵਧੀਆ ਇਹ ਘੰਟਾ ਘੰਟਾ ਕੁ ਬਸ ਇੱਕ ਦੋ ਦਿਨ ਹੋਰ ਡਾ ਕੇ ਇਹਨੂੰ ਵੀ ਬੰਦ ਕਰ ਲਾਂਗੇ ਫਿਰ ਟਾਈਮ 'ਤੇ ਕੱਢਾਂਗੇ ਇਹਨਾਂ ਨੂੰ ਠੀਕ ਆ ਕਿਉਂ ਹੁਣ ਬਾਈ ਦੇਣੀ ਨਹੀਂ ਹੈਗੇ ਹੈ ਨਾ ਘਰੇ ਡਾਉਣ ਵਾਲੇ ਵੀ ਦਿਨ ਨਹੀਂ ਹੈਗੇ ਯਾਰ ਜਾਨਵਰ ਖਰਾਬ ਕਰਨ ਵਾਲਾ ਕੰਮ ਹੀ ਆ ਤੂੰ ਇਹਦੇ ਕਰਕੇ ਫਿਰ ਆਪਾਂ ਬਸ ਢਾਂਗਿਆਂ ਦੇ ਸਿੱਧੇ ਕਰਨੇ ਆ ਜੀ ਕਰਕੇ ਢਾਂਗਿਆਂ ਦੇ ਸਿੱਧੇ ਉਦੋਂ ਬਾਅਦ ਬੰਦ ਕਰ ਲਾਂਗੇ ਐਤਕੀ ਖੁਦ ਬਾਈ ਬਾਜੀਆਂ ਬੂਣੀਆਂ 'ਤੇ ਰਹਿਣ ਕਰਕੇ ਹੈ ਨਾ ਜਿਹੜੇ ਐਤਕੀ ਇੱਕ ਝੋਲੀ ਕੱਢੀ ਆ ਜਾਨਵਰਾਂ ਨੇ ਬੱਚੇ ਨਹੀਂ ਕਈ ਚੱਜ ਨਾਲ ਪਲੇ ਸੀਗੇ ਕਿਉਂਕਿ ਬਾਈ ਕੇਅਰ ਨਹੀਂ ਹੋਈ ਹੈ ਨਾ ਮਾਂ ਪਿਓ ਕੀ ਹੁੰਦਾ ਕਈ ਵਾਰੀ ਦਾਣੇ ਤਾਂ ਦੇ ਦਿੰਦੇ ਆ ਪਾਣੀ ਘੱਟ ਦਿੰਦੇ ਨੇ ਹੈ ਨਾ
ਅਤੇ ਸਾਰਾ ਦੇਖ ਕੇ ਬਈ ਬੱਚੇ ਫੇਰ ਹੀ ਪਲਦੇ ਨੇ। ਹੁਣ ਵਾਲੇ ਜਿੰਨੇ ਬੱਚੇ ਨੇ ਠੀਕ ਆ ਉਹਨਾਂ ਨੂੰ ਸਾਰਾ ਦੇਖਦੇ ਹਾਂ ਆਪਾਂ। ਜੇ ਪਾਣੀ ਘੱਟ ਹੁੰਦਾ ਤਾਂ ਪਾਣੀ ਦਿੰਦੇ ਹਾਂ, ਜਿਹਨੂੰ ਚੋਗਾ ਘੱਟ ਦਿੱਤਾ ਹੁੰਦਾ ਤਾਂ ਠੀਕ ਆ। ਇਹ ਆਪ ਵੀ ਬਈ ਨਾਲ ਕੇਅਰ ਕਰਨੀ ਪੈਂਦੀ ਆ, ਫੇਰ ਜਾਨਵਰ ਪਲਦੇ ਨੇ ਬੱਚੇ। ਆਹ ਦੇਖੋ ਹੁਣ ਘਰ ਦੇ ਬੱਚੇ ਪਾਲੇ ਹੋਏ ਨੇ, ਇਹ ਵੀ ਆਪਾਂ ਇੱਕ ਦਿਨ ਹੀ ਡਾਇਆ ਸੀ, ਉੱਡਿਆ ਵਧੀਆ, ਪਰ ਇਹ ਬਾਹਰ ਪੈਰ ਲਾ ਗਿਆ ਸੀ, ਪਰ ਆ ਗਿਆ ਸੀ ਢਾਂਗੇ ਦੇ। ਉਸ ਤੋਂ ਬਾਅਦ ਇਹਨੂੰ ਵੀ ਕਰਾਂਗੇ ਸਿੱਧਾ ਕਰਕੇ, ਇਹਨੂੰ ਵੀ ਬੰਦ ਕਰ ਲਾਂਗੇ। ਹੁਣ ਆਹ ਸਾਰੇ ਜਾਨਵਰ ਨੇ ਬਾਈ, ਇਹਨਾਂ ਦੀ ਡੀਵਰਮਿੰਗ ਕਰੀ ਜਾਂਦੇ, ਦੇਖਦੇ ਇਹਨਾਂ ਦੇ ਕਿੰਨੇ ਕੁ ਨਿਕਲਦੇ, ਕਿਉਂਕਿ ਉਹਦੇ ਬਾਹਲੇ ਨਿਕਲੇ ਸੀ ਬਾਈ ਤਾਂ ਕਰਕੇ। ਮੈਂ ਕਿਹਾ ਚੱਲ ਡੀਵਰਮਿੰਗ ਕਰੀ ਦਈਏ ਬਾਪੂ ਵਾਲਿਆਂ ਨੂੰ ਇੱਕ ਵਾਰੀ, ਜ਼ਰੂਰੀ ਆ। ਸੋ ਇੰਨੀ ਕੁ ਵੀਡੀਓ ਸੀ ਬਾਈ, ਲੱਭ ਜੂਗਾ ਸਾਰੇ ਭਰਾਵਾਂ ਨੂੰ। ਵੱਧ ਤੋਂ ਵੱਧ ਵੀਡੀਓ ਨੂੰ ਲਾਈਕ ਸ਼ੇਅਰ ਕਮੈਂਟ ਕਰਿਆ ਕਰੋ, ਠੀਕ ਆ। ਅਤੇ ਜਿੰਨੇ ਵੀ ਮੇਰੇ ਭਰਾ ਦਿਲ ਨੂੰ ਪਿਆਰ ਕਰਦੇ ਆ, ਸਾਰੇ ਕਮੈਂਟ ਜ਼ਰੂਰ ਲਾਈਕ ਜ਼ਰੂਰ ਕਰਿਆ ਕਰੋ, ਠੀਕ ਆ। ਲੱਭ ਜੂਗਾ ਸਾਰੇ ਭਰਾਵਾਂ ਨੂੰ।